स्वागत है दोस्तों दस्तावेज़ मैगजीन दे विच, जिस दे विच हर बुधवार असी किसी नवी पुस्तक के नाल तुहाडी जान पहचान करवानी आ। ते इसे ही पुस्तक लड़ी दे विच अज असी अमृतपाल शहदा होरां दी नवी आई गज़ल दी पुस्तक फसल धुप्पां दी बारे विच अपनी गलबात करांगे। अमृतपाल शहदा जी पंजाबी शायरी दे विच, पंजाबी गज़ल दे विच एक जाणिया पहचानिया नां आ, जिन्हां ने पंजाबी हिंदी ते उर्दू दे विच अपनी गज़ल लिखी ते गज़ल नूं सिर्फ सुनाया ही नहीं, वड्डियां वड्डियां स्टेजां ते खा के वाहवा भी खट्टी हैगी है। इसे लई जदों असी उन्हां दी गज़ल नूं देखदे हाँ, असी उस नूं पढ़दे हाँ तां उह साडे उपर गहरा प्रभाव जिहड़ा है उह छड जांदी है। उस दा कारण किते ना किते मैनूं इस तरह लगदा कि जिहड़ा भी कोई सिरजक है, जिन्हें भी कोई सिरजना करनी है तो सिरजना दे नाल उसनूं एक गहरा अध्ययन भी करना जरूरी है, क्योंकि जिन्ना चिर असी उस विधा दे बाहरी रूप नूं ते अंदरूनी रूप दा आपस दे विच सुमेल नहीं कर पाउंदे, उन्हां चिरों रचना परिपक्व नहीं हो सकती। शहदा जी ने लगातार गज़ल लिखण दा अभ्यास किया, बहुत कुछ पढ़िया, पढ़न तो बाद इन्हां ने जिहड़ी रचना चाहे वह कविता आ चाहे वह गज़ल है वह पाठकां दे सन्मुख कीती, तां उस ते विचली परिपक्ता आप मुहारे सामने आई है। इसे लई काफ़ी समा ये लिखदे लिखदे अपनी पुस्तक छपाउण ते इन्हां ने ज़्यादा जोर नहीं दिता, क्योंकि इन्हां दा मनना शहदा जी दा, क्योंकि जिवें कि असी देखदे हाँ पंजाबी शायरी दे विच लगातार किताबां छप रहियां ने, उन्हां ओह किताबां कई बार पढ़दे इन्नियां जड़ियां कच्चियां कवितावां हुंदियां ने जिन जड़ियां ना तो वह विषय के नाल न्याय कर पाउंदियां ने ते ना ही वह रूपक पक्ष के नाल, बस एक गिनती दे नाम ते वह पाठकां दी झोली दे विच पाईयां जांदियां ने। फिर असी ये कह दिंदे आ कि पंजाबी कविता नूं पंजाबी गज़ल नूं कोई पढ़ता नहीं, जिहड़े गज़ल को दी गज़ल दे विच परिपक्ता है उसनूं लोग पसंद भी करते ने, ते उन्हां पसंद करन वाले गज़ल गोहां दे विच ही असी अमृतपाल शहदा होरां दा नाम लैंदे आ। शहदा जी दी गज़ल दे विच एक अनुभव है, एक एहसास है, एक सूखम दृष्टि है, ते उस नूं पेश करन दा इन्हां दे कोल एक विलक्षण ढंग भी है, क्योंकि इन्हां दे शेयर ज उन्हां दे विचला दुकान, उन्हां दे विचला माप तोल, उन्हां दे विचला जिहड़ा छंद है वह इसे तरह झलकदा है कि उस दे विचों जिहड़ी रिदम है एक लय जिहड़ी है वह पाठक नूं नाल लै तुरदी है, उहनूं चाहे वह गज़ल नूं चाहे असी पढ़ीए ते चाहे असी गाइए, दोवें तरह दे नाल वह गज़ल इंसाफ कर जांदी। इसे लई इस पुस्तक दे विचों दी जदों असी गुजरदे हाँ तां एक एक गज़ल दा एक एक शेर अपने अंदर बहुत कुछ समाया बैठा है। वैसे भी ये कहा जाता है कि चंगी गज़ल दी यही सिफत हुंदी आ कि उसका सिरजक जिहड़ा है वह समुंदर नूं गागर दे विच बंद कर देवे, थोड़े जे शब्दों के बहुत वड्डी गल कह जावे। ये खूबी शहदा होरां दी गज़ल दे विचों आप मुहारे सामने आउंदी आ, क्योंकि ये खुद इस गल नूं मन्नदे ने कि मैं शब्द सरोवर विच जदों दा कीता है इशनान, अखर अखर मन विच लथिया रूह होई बलवान। मैं साहित दा रसिया पाठक ते अदना जिहा सेवक, मेरी पुस्तक सारी धरती ते सारा आसमान। इन्हां दे ये शेयर इस गल दी पैरवी करदे ने
ਅਤੇ ਸੱਚਮੁੱਚ ਜਿਸ ਦੀ ਝਲਕ ਪਾਠਕਾਂ ਨੂੰ ਪੜ੍ਹਦਿਆਂ ਹੋਇਆਂ ਇਹਨਾਂ ਦੀ ਗਜ਼ਲ ਦੇ ਵਿੱਚੋਂ, ਇਹਨਾਂ ਦੇ ਗਜ਼ਲ ਦੇ ਵਿਚਲੇ ਵੰਨ ਸੁਵੰਨੇ ਵਿਸ਼ਿਆਂ ਦੇ ਵਿੱਚੋਂ, ਉਹਨਾਂ ਦੀ ਬੁਣਤੀ ਦੇ ਵਿੱਚੋਂ ਆਪ ਮੁਹਾਰੇ ਸਾਹਮਣੇ ਆਉਂਦੀ ਹੈ। ਸਮਾਜ ਵਿਚਲੀਆਂ ਬੇਇਨਸਾਫੀਆਂ, ਸਮਾਜ ਵਿਚਲੇ ਵਿਤਕਰੇ, ਜੋ ਕੁਛ ਹੋ ਰਿਹਾ ਸਮਾਜ ਦੇ ਵਿੱਚ, ਵੱਖ ਵੱਖ ਵਰਗਾਂ ਦੀ ਜਿਹੜੀ ਤ੍ਰਾਸਦੀ ਹੈ, ਉਸ ਨੂੰ ਇਹਨਾਂ ਨੇ ਆਪਣੇ ਵਿਸ਼ਿਆਂ ਦੇ ਵਿੱਚ ਸਮਾਇਆ ਆ। ਸ਼ੈਦਾ ਜੀ ਇਸ ਗੱਲੋਂ ਵੀ ਬੜੇ ਫਿਕਰਮੰਦ ਰਹਿੰਦੇ ਨੇ ਕਿ ਸਮਾਜ ਦੇ ਵਿੱਚ ਜਿਹੜੀ ਹੋ ਰਹੀ ਹਲਚਲ ਹੈ, ਜਿਹੜਾ ਸਮਾਜ ਦੇ ਵਿੱਚ ਕੋਈ ਵਰਤਾਰਾ ਵਾਪਰਦਾ ਆ, ਤਾਂ ਲੋਕਾਂ ਦੀਆਂ ਸਦਰਾਵਾਂ ਨੂੰ, ਲੋਕਾਂ ਦੇ ਅਰਮਾਨਾਂ ਨੂੰ, ਲੋਕਾਂ ਦੇ ਅੰਦਰ ਜਾਂ ਭਾਵਨਾਵਾਂ ਨੂੰ ਕਿਸ ਤਰ੍ਹਾਂ ਕੁਚਲ ਕੇ ਰੱਖ ਦਿੰਦਾ ਆ। ਇਸੇ ਲਈ ਦੇਸ਼ ਦੇ ਚਾਹੇ ਕਿਸਾਨ ਦੀ ਗੱਲ ਹੋ ਰਹੀ ਹੋਵੇ, ਚਾਹੇ ਦੇਸ਼ ਦੇ ਮਜ਼ਦੂਰ ਦੀ ਗੱਲ ਹੋ ਰਹੀ ਹੋਵੇ, ਚਾਹੇ ਲੜਕੀਆਂ ਦੇ ਨਾਲ, ਸਾਡੀਆਂ ਧੀਆਂ ਭੈਣਾਂ ਦੇ ਨਾਲ ਜਿਸ ਤਰ੍ਹਾਂ ਦਾ ਵਿਤਕਰਾ ਹੋ ਰਿਹਾ, ਜਿਸ ਤਰ੍ਹਾਂ ਦਾ ਉਹਨਾਂ ਦੇ ਨਾਲ ਸ਼ੋਸ਼ਣ ਹੋ ਰਿਹਾ, ਉਸ ਦੀ ਗੱਲ ਹੋ ਰਹੀ ਹੋਵੇ, ਇਹਨਾਂ ਨੇ ਆਪਣੇ ਸ਼ੇਅਰਾਂ ਦੇ ਵਿੱਚ ਬਾਖੂਬੀ ਦੇ ਨਾਲ ਉਸ ਨੂੰ ਸਮਾਇਆ ਹੈਗਾ ਆ। ਦੂਸਰੀ ਗੱਲ, ਜੇਕਰ ਕੁੱਲ ਮਿਲਾ ਕੇ ਅਸੀਂ ਇਹਨਾਂ ਦੀ ਕਵਿਤਾ ਦੇ ਵਿਸ਼ਿਆਂ ਨੂੰ ਵੱਖੋ ਵੱਖਰੀਆਂ ਪਰਤਾਂ ਦੇ ਵਿੱਚ ਸਮੋਈਏ, ਤਾਂ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਆ ਕਿ ਇੱਕ ਪਾਸੇ ਉਹ ਵਿਸ਼ੇ ਨੇ ਜਿਹੜੇ ਕਿ ਸ਼ੈਦਾ ਜੀ ਨੂੰ ਅੰਦਰੋਂ ਤੰਗ ਕਰਦੇ ਨੇ, ਜਿਸ ਦੇ ਵਿੱਚ ਰਿਸ਼ਤਿਆਂ ਦਾ ਟੁੱਟਣਾ, ਤਿੜਕਣਾ, ਰਿਸ਼ਤਿਆਂ ਦੇ ਵਿੱਚ ਨਿਘਾਰਤਾ ਦਾ ਆਉਣਾ, ਅਤੇ ਜਾਂ ਸਾਡੀਆਂ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ ਉਹਨਾਂ ਤੋਂ ਮਨੁੱਖ ਦਾ ਪੱਛੜ ਜਾਣਾ, ਇਸ ਤਰ੍ਹਾਂ ਦੇ ਬਹੁਤ ਸਾਰੇ ਸੂਖਮ ਭਾਵ ਨੇ, ਜਿਵੇਂ ਮੁਹੱਬਤ, ਸਾਡੀਆਂ ਸਾਂਝਾਂ, ਸਾਡੀ ਹਮਦਰਦੀ, ਸਾਡੇ ਵਿਚਲੀ ਸਹਿਣਸ਼ੀਲਤਾ, ਅਤੇ ਇਹਨਾਂ ਸੂਖਮ ਭਾਵਨਾਵਾਂ ਦਾ ਬਿਖਰ ਜਾਣਾ, ਇਹਨਾਂ ਸੂਖਮ ਭਾਵਨਾਵਾਂ ਨੂੰ ਕਿਸ ਤਰ੍ਹਾਂ ਪਰੋਣਾ ਪਰੋ ਕੇ ਆਪਣੇ ਸ਼ਬਦਾਂ ਦੇ ਵਿੱਚ ਲੈ ਕੇ ਆਉਣਾ, ਸ਼ੈਦਾ ਜੀ ਦੀ ਜਿਹੜੀ ਇਸ ਪੁਸਤਕ ਦਾ ਇੱਕ ਪਸਾਰ ਬਣਦਾ ਆ। ਦੂਸਰਾ, ਇਸ ਕਵਿਤਾ ਦਾ ਜਿਹੜਾ ਦੂਸਰੇ ਪਸਾਰ ਦੀ ਮੈਂ ਗੱਲ ਕਰਾਂਗੀ, ਉਹ ਪਸਾਰ ਹੈ ਕਿ ਸ਼ੈਦਾ ਜੀ ਦੀ ਕਵਿਤਾ ਦੇ ਅੰਦਰ ਇੱਕ ਰੋਹ ਭੜਕਦਾ, ਇੱਕ ਰੋਹ ਹੈ। ਰੋਹ ਕੀ ਹੈ ਕਿ ਆਲੇ ਦੁਆਲੇ ਪਸਰੇ ਹੋਏ ਹਨੇਰੇ ਦੇ ਖਿਲਾਫ਼, ਅਗਿਆਨਤਾ ਦੇ ਖਿਲਾਫ਼, ਲੋਕਾਂ ਨਾਲ ਹੋ ਰਹੇ ਧੱਕੇ ਦੇ ਖਿਲਾਫ਼, ਅਤੇ ਇਸੇ ਲਈ ਉਹ ਕਵਿਤਾ ਜਿਹੜੀ ਉਹਨਾਂ ਦੇ ਸ਼ੇਅਰ ਨੇ, ਉਹ ਕਿਤੇ ਨਾ ਕਿਤੇ ਇਸੇ ਤਰ੍ਹਾਂ ਦੀ ਵਿਦਰੋਹੀ ਸੁਰ ਨੂੰ ਵੀ ਉਭਾਰਦੇ ਸਾਡੇ ਸਾਹਮਣੇ ਨਜ਼ਰ ਆਉਂਦੇ ਨੇ। ਜਿਵੇਂ ਉਹਨਾਂ ਦਾ ਇੱਕ ਸ਼ੇਅਰ ਮੈਨੂੰ ਬੜਾ ਵਧੀਆ ਲੱਗਿਆ, ਅਸੀਂ ਦੇਵਾਂਗੇ ਪਹਿਰਾ ਫਸਲ ਅੰਗਿਆਰਾਂ ਦੀ ਪੱਕਣ ਤੱਕ, ਚਿੰਗਿਆਰੀ ਕੋਈ ਸੱਚ ਦੀ ਦਬਾ ਜਾਵੀਂ ਹਵਾਵਾਂ ਦੇ ਵਿੱਚ, ਜਿੰਨਾ ਮਰਜ਼ੀ ਹਨੇਰਾ ਹੋ ਜਾਏ ਪਰ ਅਸੀਂ ਅੰਗਿਆਰ ਬਣ ਕੇ ਉਸ ਹਨੇਰੇ ਨੂੰ ਕੱਟਣ ਦਾ ਹਰ ਹੀਲਾ ਜਿਹੜਾ ਹੈ ਉਹ ਵਰਤਾਂਗੇ। ਸ਼ੈਦਾ ਜੀ ਇੱਕ ਗੱਲ ਵਿੱਚ ਹੋਰ ਵੀ ਵਿਸ਼ਵਾਸ ਰੱਖਦੇ ਨੇ, ਉਹ ਇਹ ਕਹਿੰਦੇ ਨੇ ਕਿ ਤਲਵਾਰ ਨਾਲੋਂ ਵੀ ਤਿੱਖੀ ਧਾਰ ਕਲਮ ਦੀ ਹੁੰਦੀ ਆ। ਇਸੇ ਲਈ ਕਲਮ ਜਦੋਂ ਤਿੱਖੇ ਸ਼ਬਦ ਲਿਖਦੀ ਆ, ਇੱਕ ਵੰਗਾਰ ਬਣਦੀ ਆ, ਇੱਕ ਲਲਕਾਰ ਬਣਦੀ ਆ, ਤਾਂ ਉਸ ਸਮੇਂ ਜਿਹੜੇ ਜ਼ੁਲਮ ਕਰਨ ਵਾਲੇ ਲੋਕ ਨੇ, ਜਿਹੜਾ ਜ਼ੁਲਮ ਕਰਨ ਵਾਲੀ ਜਮਾਤ ਹੈ, ਉਸ ਦੇ ਉੱਪਰ ਕਿਸ ਤਰ੍ਹਾਂ ਦਾ ਹਮਲਾ ਕਰਦੀ ਆ। ਉਹ ਖੂਬਸੂਰਤ ਲਿਖਦੇ ਨੇ, ਚੁੱਪ ਦੀ ਕੁੱਖ ਜਦੋਂ ਸ਼ੋਰ ਪੈਦਾ ਹੋਵੇਗਾ, ਬਹੁਤ ਸੰਭਵ ਹੈ ਕਿ ਯੁੱਗ ਪਲਟਾ ਹੋਵੇਗਾ। ਕਿ ਕਾਰਨ ਕੀ ਹੈ ਕਿ ਸਾਨੂੰ ਆਪਣੀ ਜਿਹੜੀ ਚੁੱਪ ਹੈ ਉਹ ਤੋੜਨੀ ਪਵੇਗੀ, ਜਿੰਨਾ ਚਿਰ ਅਸੀਂ ਆਪਣੀ ਚੁੱਪ ਨਹੀਂ ਤੋੜਾਂਗੇ ਓਨਾ ਚਿਰ ਸਾਡੇ ਉੱਪਰ ਕਰੂਰ ਵਰਤਾਰਾ ਜਿਹੜਾ ਹੈ ਉਹ ਹਾਵੀ ਹੁੰਦਾ ਰਹੇਗਾ। ਇਸੇ ਤਰ੍ਹਾਂ ਉਹ ਸੱਭਿਆਚਾਰ, ਸਾਡੀ ਭਾਸ਼ਾ, ਸਾਡੀ ਧਰਤੀ ਦੇ ਨਾਲ ਵੀ ਬੇਹੱਦ ਵੋਹ ਕਰਦੇ ਨੇ, ਉਹ ਆਪਣੀਆਂ
ਬਹੁਤ ਸਾਰੀਆਂ ਗਜ਼ਲਾਂ ਦੇ ਵਿੱਚ ਇਸੇ ਤਰ੍ਹਾਂ ਦੇ ਸ਼ੇਅਰ ਪਰੋਂਦੇ ਨੇ, ਜਿਨ੍ਹਾਂ ਦੇ ਵਿੱਚ ਕਹਿੰਦੇ ਨੇ ਕਿ ਜਿਸ ਕੌਮ ਦਾ ਸੱਭਿਆਚਾਰ ਨਹੀਂ ਰਹਿੰਦਾ ਜਾਂ ਭਾਸ਼ਾ ਨਹੀਂ ਰਹਿੰਦੀ, ਉਹ ਕੌਮ ਕਦੇ ਵੀ ਜਿਉਂਦੀ ਨਹੀਂ ਰਹਿੰਦੀ। ਇਸੇ ਲਈ ਭਾਸ਼ਾ ਬਚਾਉਣ ਵਾਲੇ, ਆਪਣੇ ਸੱਭਿਆਚਾਰ ਦੀ ਰਾਖੀ ਕਰਨ ਵਾਲੇ ਲੋਕਾਂ ਪ੍ਰਤੀ ਸ਼ਹਿਦਾ ਜੀ ਦਾ ਦਿਲੋਂ ਸਤਿਕਾਰ ਹੈ, ਅਤੇ ਉਹ ਸਤਿਕਾਰ ਇਹਨਾਂ ਦੇ ਅੱਖਰਾਂ ਦੇ ਵਿੱਚ ਵੀ ਪਰੋਇਆ ਹੋਇਆ ਸਾਡੇ ਸਾਹਮਣੇ ਨਜ਼ਰ ਆਉਂਦਾ ਆ। ਇਸੇ ਲਈ ਉਹ ਸਤਿਕਾਰ ਕਿਤੇ ਨਾ ਕਿਤੇ ਕਾਰਜਸ਼ੀਲਤਾ ਦੇ ਵਿੱਚ ਬਦਲ ਜਾਂਦਾ ਆ। ਉਹਨਾਂ ਲੋਕਾਂ ਦੇ ਵਾਸਤੇ ਬਹੁਤ ਸਾਰੇ ਇਹਨਾਂ ਨੇ ਆਪਣੀ ਇਸ ਕਵਿਤਾ ਕਿਤਾਬ ਦੇ ਵਿੱਚ ਸ਼ੇਅਰ ਅਰਜ ਕੀਤੇ ਨੇ। ਜਿਵੇਂ ਰਾਤ ਹਨੇਰੀ ਕਾਲੀ ਬੋਲੀ, ਭਾਵੇਂ ਹੈ ਬਲਵਾਨ ਬਹੁਤ, ਪਰ ਚਾਨਣ ਦੇ ਹੜ ਨੇ ਇਸ ਨੂੰ ਕਰ ਦੇਣਾ ਬੇਜਾਨ। ਇਹਦਾ ਮਤਲਬ ਉਹਨਾਂ ਦੇ ਅੰਦਰ ਇੱਕ ਵਿਸ਼ਵਾਸ ਹੈ। ਉਹ ਵਿਸ਼ਵਾਸ ਜਦੋਂ ਲੋਕਾਂ ਦੇ ਕਾਫਲੇ ਦੇ ਵਿੱਚ ਬਦਲਦਾ ਆ, ਲੋਕਾਂ ਦੇ ਅੰਦਰਲੀ ਚੇਤਨਾ ਜਾਗਦੀ ਆ, ਜਦੋਂ ਉਹ ਸਮਝ ਆਉਂਦੇ ਨੇ ਕਿ ਉਹਨਾਂ ਦੇ ਨਾਲ ਕੀ ਕੁਛ ਹੁੰਦਾ ਆ, ਤਾਂ ਉਹ ਇਹ ਆਪਣੇ ਇਸ ਸਮੱਸਿਆ ਦਾ ਹੱਲ ਕਰਨ ਦੇ ਵਾਸਤੇ ਵੀ ਅੱਗੇ ਆਉਂਦੇ ਨੇ। ਕੁੱਲ ਮਿਲਾ ਕੇ ਇਹ ਸਾਰੀਆਂ ਗਜ਼ਲਾਂ ਵਿਸ਼ੇ ਦੇ ਪੱਖ ਤੋਂ, ਰੂਪਕ ਦੇ ਪੱਖ ਤੋਂ ਪਰਿਪੱਕ ਗਜ਼ਲਾਂ ਨੇ। ਇਹਨਾਂ ਦੇ ਦੁਕਾਨ ਦੇ ਵਿੱਚ ਜਿਹੜੇ ਇਹਨਾਂ ਦੇ ਮਾਪ ਤੋਲ ਹੈ, ਕਿਤੇ ਵੀ ਕਿਸੇ ਤਰ੍ਹਾਂ ਦੀ ਕਚਿਆਈ ਮੈਨੂੰ ਨਜ਼ਰ ਨਹੀਂ ਆਈ ਹੈਗੀ। ਜਿਹੜੇ ਸਾਡੇ ਨਵੇਂ ਗਜ਼ਲਗੋ ਅਜੇ ਲਿਖ ਰਹੇ ਨੇ, ਉਹਨਾਂ ਨੂੰ ਮੈਨੂੰ ਲੱਗਦਾ ਕਿ ਇਹ ਪੁਸਤਕ ਪੜ੍ਹਨੀ ਬਹੁਤ ਜ਼ਰੂਰੀ ਆ। ਇਹ ਪੁਸਤਕ ਜ਼ਰੂਰ ਪੜ੍ਹਨ, ਅਤੇ ਬਾਕੀ ਵੀ ਜਿਹੜੇ ਪਾਠਕ ਨੇ ਉਹਨਾਂ ਨੂੰ ਇਹ ਪੁਸਤਕ ਜ਼ਰੂਰ ਪੜ੍ਹਨੀ ਚਾਹੀਦੀ ਹੈ, ਕਿਉਂਕਿ ਇਸ ਗਜ਼ਲ ਦੇ ਵਿੱਚ ਨਿਰਾਸ਼ਾ ਨਹੀਂ ਹੈ, ਇੱਕ ਆਸ ਹੈ, ਅਤੇ ਉਹ ਆਸ ਜਿਹੜੀ ਹੈ ਮਨੁੱਖ ਨੂੰ ਜ਼ਿੰਦਗੀ ਜਿਉਂਦੇ ਰੱਖਣ ਦਾ ਇੱਕ ਪ੍ਰਮਾਣ ਦਿੰਦੀ ਆ, ਇੱਕ ਸਬੂਤ ਦਿੰਦੀ ਆ। ਅਤੇ ਜਿਵੇਂ ਅਖੀਰ ਦੇ ਵਿੱਚ ਮੈਂ ਉਹਨਾਂ ਦੀ ਇਸੇ ਹੀ ਗਜ਼ਲ ਦੇ ਨਾਲ ਦੇ ਸ਼ੇਅਰ ਦੇ ਨਾਲ ਸਮਾਪਤ ਕਰਾਂਗੀ। ਕਹਿੰਦੇ ਬਹੁਤ ਪ੍ਰਭਾਵਹੀਣਾ ਹੋ ਗਿਆ ਹੁਣ ਜਾਪਦਾ ਸ਼ਬਦਾਂ ਦਾ ਦਰਸ਼ਨ, ਕਲਮ ਦੀ ਨੋਕ ਨੂੰ ਤਲਵਾਰ ਕਰ ਜਾਵਾਂ ਬਹੁਤ ਸੰਭਾਵਨਾ ਹੈ। ਸ਼ਬਦਾਂ ਨੂੰ ਹੀਣੇ ਬਣਨ ਦੀ ਜਿਹੜੀ ਬਣੇ ਰਹਿਣ ਦੇ ਉੱਪਰ ਉਹਨਾਂ ਨੂੰ ਗਿਲਾ ਆ, ਅਤੇ ਸ਼ਬਦਾਂ ਕਲਮ ਦੀ ਨੋਕ ਨੂੰ ਉਹ ਤਿੱਖਾ ਕਰਨਾ ਲੋਚਦੇ ਨੇ। ਅਤੇ ਇਹ ਕਲਮ ਉਸ ਸਮੇਂ ਹੋਰ ਲੋਕਾਂ ਦੇ ਵਾਸਤੇ ਵੀ, ਸਮਾਜ ਦੇ ਵਾਸਤੇ ਵੀ ਇੱਕ ਵੰਗਾਰ ਬਣਦੀ ਆ, ਅਤੇ ਲੋਕਾਂ ਨੂੰ ਪ੍ਰੇਰਿਤ ਕਰਦੀ ਆ ਕਿ ਉਹਨਾਂ ਨੇ ਆਪਣੇ ਮਾਨਵਤਾ ਦੇ ਰਸਤੇ ਉੱਪਰ ਤੁਰ ਕੇ ਕਿਸ ਤਰ੍ਹਾਂ ਸਮਾਜ ਦੇ ਵਿੱਚ ਸੁਧਾਰ ਕਰਨਾ। ਇਹ ਸਾਰੀਆਂ ਹੀ ਕਵਿਤਾਵਾਂ ਜਿਹੜੀਆਂ ਨੇ ਨਾ, ਇਹ ਸੁਧਾਰਵਾਦੀ ਅਤੇ ਮਾਨਵਵਾਦੀ ਰੂਪ ਦੇ ਵਿੱਚ ਇਹ ਗਜ਼ਲਾਂ ਸਾਡੇ ਸਾਹਮਣੇ ਆਉਂਦੀਆਂ ਨੇ। ਇਸੇ ਲਈ ਸ਼ਹਿਦਾ ਜੀ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ, ਸ਼ੁਕਰੀਆ ਦੋਸਤੋ।